ਦੇਸ਼ ਸਮੇਤ ਪੂਰੇ ਪੰਜਾਬ ਵਿੱਚ ਵੀ ਲੋਕ ਸਭਾ ਚੋਣ ਸਰਗਰਮੀਆਂ ਠੰਡੀਆਂ ਜਿਹੀਆਂ ਲੱਗ ਰਹੀਆਂ ਹਨ। ਪਰ ਜ਼ਿਲ੍ਹਾ ਗੁਰਦਾਸਪੁਰ ਦੇ ਤਹਿਤ ਪੈਂਦੇ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਵਿੱਚ ਸਿਆਸੀ ਮਾਹੌਲ ਪੂਰਾ ਭਖਿਆ ਹੋਇਆ ਹੈ ਤੇ 2-3 ਦਿਨਾਂ ਤੋਂ ਡੇਰਾ ਬਾਬਾ ਨਾਨਕ ਹਲਕੇ ਵਿੱਚ ਸਾਬਕਾ ਹਲਕਾ ਇੰਚਾਰਜ ਅਤੇ ਸਾਬਕਾ ਮੰਤਰੀ ਸਰਦਾਰ ਸੁੱਚਾ ਸਿੰਘ ਲੰਗਾਹ ਵੱਲੋਂ ਜਿੱਥੇ ਇਹ ਐਲਾਨ ਕੀਤਾ ਗਿਆ ਸੀ ਕਿ ਉਹ 22 ਤਰੀਕ ਨੂੰ ਕੋਈ ਨਾ ਕੋਈ ਸਿਆਸੀ ਧਮਾਕਾ ਕਰਨਗੇ, ਭਾਵੇਂ ਉਹ ਮੁੱਢਲੇ ਤੌਰ ਤੇ ਅਕਾਲੀ ਦਲ ਦੇ ਮੈਂਬਰ ਵੀ ਨਹੀਂ ਹਨ। ਉਸ ਮੌਕੇ ਲੰਗਾਹ ਵੱਲੋਂ ਰਵੀਕਰਨ ਉੱਪਰ ਤਿੱਖੇ ਹਮਲੇ ਵੀ ਕੀਤੇ ਸਨ। ਬੀਤੇ 2-3 ਦਿਨ ਤੋਂ ਡੇਰਾ ਬਾਬਾ ਨਾਨਕ ਵਿਧਾਨ ਸਭਾ ਦੇ ਹਲਕਾ ਇੰਚਾਰਜ ਤੇ ਬੀਤੀਆਂ ਵਿਧਾਨ ਸਭਾ ਚੋਣਾਂ ਵਿੱਚ ਅਕਾਲੀ ਦਲ ਬਾਦਲ ਦੇ ਉਮੀਦਵਾਰ ਸਰਦਾਰ ਰਵੀਕਰਨ ਸਿੰਘ ਕਾਹਲੋਂ ਉੱਤੇ ਜਿੱਥੇ ਸੁੱਚਾ ਸਿੰਘ ਲੰਗਾਹ ਵੱਲੋਂ ਸਿਆਸੀ ਹਮਲੇ ਕੀਤੇ ਗਏ ਸਨ ਤੇ ਗੁਰਦਾਸਪੁਰ ਦੇ ਗੁਰਬਚਨ ਸਿੰਘ ਬੱਬੇਹਾਲੀ ਤੇ ਵੀ ਇਸ਼ਾਰਿਆਂ ਨਾਲ ਤਿੱਖੇ ਹਮਲੇ ਕੀਤੇ, ਜਿਸ ਦੇ ਜਵਾਬ ਵਿੱਚ ਰਵੀਕਰਨ ਸਿੰਘ ਕਾਹਲੋਂ ਵੱਲੋਂ ਵੀ ਬੀਤੇ 2 ਦਿਨ ਪਹਿਲਾਂ ਮੀਟਿੰਗ ਕਰਕੇ ਜਿਹੜੇ ਅਕਾਲੀ ਆਗੂ ਸੁੱਚਾ ਸਿੰਘ ਲੰਗਾਹ ਦੀ ਪ੍ਰੈਸ ਕਾਨਫਰੰਸ ਵਿੱਚ ਸ਼ਾਮਿਲ ਹੋਏ ਸਨ, ਉਨ੍ਹਾਂ ਖਿਲਾਫ਼ ਕਾਰਵਾਈ ਦੀ ਮੰਗ ਨੂੰ ਲੈ ਕੇ ਹਾਈ ਕਮਾਂਡ ਨਾਲ ਨਾਰਾਜ਼ਗੀ ਪ੍ਰਗਟ ਕੀਤੀ ਸੀ, ਜਿਸ ਵਿੱਚ ਬੋਲੇ ਸੋ ਨਿਹਾਲ ਦੇ ਜੈਕਾਰੇ ਲਾ ਕੇ ਅਕਾਲੀ ਵਰਕਰਾਂ ਨੇ ਰਵੀਕਰਨ ਸਿੰਘ ਕਾਹਲੋਂ ਦੇ ਕਿਸੇ ਵੀ ਫੈਸਲੇ ਵਿੱਚ ਸਾਥ ਦੇਣ ਦਾ ਐਲਾਨ ਕੀਤਾ ਸੀ। ਪਰ ਮੀਟਿੰਗ ਤੋਂ ਅਗਲੇ ਦਿਨ ਹੀ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਰਵੀਕਰਨ ਸਿੰਘ ਕਾਹਲੋਂ ਨੂੰ ਪਾਰਟੀ ਵਿੱਚ ਬਰਖਾਸਤ ਕਰ ਦਿੱਤਾ ਗਿਆ ਸੀ। ਵੀਰਵਾਰ ਨੂੰ ਰਵੀਕਰਨ ਸਿੰਘ ਕਾਹਲੋਂ ਭਾਜਪਾ ਵਿੱਚ ਸ਼ਾਮਿਲ ਹੋ ਗਏ, ਜਿਸ ਵਿੱਚ ਉਨ੍ਹਾਂ ਦੇ ਕਈ ਨਜ਼ਦੀਕੀ ਸਾਥੀ ਵੀ ਭਾਜਪਾ ਵਿੱਚ ਸ਼ਾਮਿਲ ਹੋਏ ਸਨ ਅਤੇ ਅੱਜ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਕਰਦੇ ਹੋਏ ਰਵੀਕਰਨ ਸਿੰਘ ਨੇ ਕਿਸੇ ਦਾ ਵੀ ਨਾਂ ਲਏ ਬਗੈਰ ਕਿਹਾ ਕਿ ਜੇਕਰ ਉਨ੍ਹਾਂ ਨੂੰ ਕਿਸੇ ਕਥਿਤ ਬਲਾਤਕਾਰੀ ਨੂੰ ਪਾਰਟੀ ਵਿੱਚ ਸ਼ਾਮਿਲ ਕਰਨ ਦਾ ਵਿਰੋਧ ਕਰਨ ਕਰਕੇ ਪਾਰਟੀ ਵਿੱਚੋਂ ਬਾਹਰ ਕੱਢਿਆ ਗਿਆ, ਜਿਸ ਨੂੰ ਮੈਂ ਖੇੜੇ ਮੱਥੇ ਪ੍ਰਵਾਨ ਕਰਦਾ ਹਾਂ। ਉਸ ਤੋਂ ਬਾਅਦ ਗੱਲ ਕਰਦੇ ਹਾਂ ਅਗਲੇ ਸਿਆਸੀ ਘਟਨਾਕ੍ਰਮ ਦੀ। ਗੁਰਦਾਸਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਵੀ ਡੇਰਾ ਬਾਬਾ ਨਾਨਕ ਵਿੱਚ ਅਕਾਲੀ ਵਰਕਰਾਂ ਦੀ ਮੀਟਿੰਗ ਬੁਲਾਈ ਗਈ, ਜਿਸ ਵਿੱਚ ਰਵੀਕਰਨ ਸਿੰਘ ਦੇ ਨਜ਼ਦੀਕੀ ਸਾਥੀ ਵੀ ਚੀਮਾ ਦੀ ਇਸ ਮੀਟਿੰਗ ਵਿੱਚ ਹਾਜ਼ਰ ਰਹੇ, ਜਿਨ੍ਹਾਂ ਬਾਰੇ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਇਹ ਸਾਰੇ ਰਵੀਕਰਨ ਸਿੰਘ ਕਾਹਲੋਂ ਨਾਲ ਅਕਾਲੀ ਦਲ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਸਕਦੇ ਹਨ, ਪਰ ਨਹੀਂ ਹੋਏ। ਹੁਣ ਲੋਕਾਂ ਦੀਆਂ ਨਜ਼ਰਾਂ ਇਸ ਗੱਲ ਤੇ ਲੱਗੀਆਂ ਹੋਈਆਂ ਹਨ ਕਿ ਸੁਖਬੀਰ ਸਿੰਘ ਬਾਦਲ ਆਉਣ ਵਾਲੇ ਦਿਨਾਂ ਵਿੱਚ ਕਿਸ ਅਕਾਲੀ ਆਗੂ ਨੂੰ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਦਾ ਇੰਚਾਰਜ ਨਿਯੁਕਤ ਕਰਦੇ ਹਨ। ਹਲਕਾ ਇੰਚਾਰਜ ਬਣਨ ਦੇ ਚਾਹਵਾਨ ਅਕਾਲੀ ਨੇਤਾਵਾਂ ਨੇ ਅੰਦਰ ਖਾਤੇ ਲਾਮਬੰਦੀ ਸ਼ੁਰੂ ਕਰ ਦਿੱਤੀ ਹੈ। ਨੁੱਕੜ ਮੁਹੱਲੇ ਅਤੇ ਪਿੰਡ ਪਿੰਡ ਵਿੱਚ ਇਸ ਸਮੇਂ ਇਹੀ ਚਰਚਾ ਚੱਲ ਰਹੀ ਹੈ, ਜਦੋਂ ਵੀ ਕੋਈ ਨਾ ਕੋਈ ਚੋਣਾਂ ਆਉਂਦੀਆਂ ਸਨ ਤਾਂ ਇਹ ਦੇਖਣ ਵਿੱਚ ਆਉਂਦਾ ਸੀ ਕਿ ਫਲਾਂ ਫਲਾਂ ਪਾਰਟੀ ਦਾ ਪ੍ਰਧਾਨ ਨੇਤਾ ਆਪਣੇ ਸਾਥੀਆਂ ਸਮੇਤ ਦੂਸਰੀ ਪਾਰਟੀ ਵਿੱਚ ਸ਼ਾਮਿਲ ਹੋ ਗਿਆ, ਪਰ ਅੱਜ ਕੱਲ੍ਹ ਸਭ ਕੁਝ ਉਲਟਾ ਪੁਲਟਾ ਹੀ ਹੋ ਰਿਹਾ। ਲੋਕਾਂ ਨੂੰ ਇਹ ਕਹਿੰਦੇ ਵੀ ਸੁਣਿਆ ਗਿਆ ਕਿ ਅੱਜ ਕੱਲ੍ਹ ਤਾਂ ਇਹ ਨਹੀਂ ਪਤਾ ਲੱਗਦਾ ਕਿਹੜਾ ਨੇਤਾ ਰਾਤ ਨੂੰ ਕਿਸ ਪਾਰਟੀ ਦਾ ਨੇਤਾ ਬਣ ਕੇ ਸੁੱਤਾ ਤੇ ਅਗਲੇ ਦਿਨ ਕਿਸੇ ਹੋਰ ਪਾਰਟੀ ਵਿੱਚ ਸ਼ਾਮਿਲ ਹੋ ਗਿਆ। ਜਾਣੋ ਬੀਤੇ ਦਿਨੀ ਕਿਸ ਨੇਤਾ ਨੇ ਕੀ ਬਿਆਨ ਦਿੱਤਾ ਤੇ ਕੀ ਰਹੀਆਂ ਸਿਆਸੀ ਸਰਗਰਮੀਆਂ। ਅੱਜ ਜੋ ਨੁਮਾਇੰਦਾ ਜਮਾਤ ਹੈ ਸਾਰੇ ਜ਼ਿਲ੍ਹੇ ਦੀ, ਜਿਨ੍ਹਾਂ ਨੇ 20-30 ਸਾਲ ਤੋਂ ਅਕਾਲੀ ਦਲ ਵਿੱਚ ਮਾਰਾਂ ਖਾਧੀਆਂ ਨੇ, ਅੱਜ ਵੀ 2-2 4-4 5-5 ਪਰਚੇ ਇਹਨਾਂ 'ਤੇ ਚੱਲ ਰਹੇ ਨੇ, ਤਰੀਕਾਂ ਭੁਗਤ ਰਹੇ ਨੇ। ਇਹ ਲੋਕ ਆਰਾਮ ਨਾਲ ਬੈਠੇ ਹੋਏ ਨੇ। ਅੱਜ ਤੱਕ ਅਕਾਲੀ ਦਲ ਨੇ ਇਹਨਾਂ ਨੂੰ ਆਵਾਜ਼ ਮਾਰ ਕੇ ਮੈਦਾਨ ਵਿੱਚ ਇਲੈਕਸ਼ਨ ਦੇ ਮਾਹੌਲ ਨੂੰ ਗਰਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਮੈਨੂੰ ਪਿਛਲੇ 7 ਸਾਲ ਤੋਂ ਮੈਂ ਰਗੜਾ ਖਾ ਰਿਹਾ ਵਾਂ, ਪਰ ਮੈਂ ਸਮਝਣਾ ਕਿ ਮੈਂ ਜਿੰਨਾ ਮਰਜ਼ੀ ਰਗੜਾ ਲੱਗ ਜੇ, ਮੈਂ ਜੰਮਿਆ ਵੀ ਅਕਾਲੀ ਹਾਂ ਅਤੇ ਮਰਨਾ ਵੀ ਅਕਾਲੀ ਦਲ ਆ, ਭਾਵੇਂ ਜਿੰਨੀਆਂ ਮਰਜ਼ੀ ਪਾਰਟੀਆਂ ਮੇਰੇ 'ਤੇ ਪ੍ਰੈਸ਼ਰ ਪਾ ਰਹੀਆਂ ਨੇ,
ਮੇਰਾ ਆਖਰੀ ਸਾਹ ਜਿਹੜਾ ਉਹ ਅਕਾਲੀ ਦਲ ਦੇ ਨਾਲ ਰਹੇਗਾ। ਪਰ ਬਦਕਿਸਮਤੀ ਮੈਨੂੰ ਤੇ ਮੇਰੇ ਸਾਥੀਆਂ ਨੂੰ ਜੋ ਆ ਬੈਠੇ ਨੇ ਜਿਹੜੇ ਅੱਜ ਇੱਥੇ ਦੇ ਹੁਕਮਰਾਨ ਨੇ ਅਕਾਲੀ ਦਲ ਦੇ ਵਿੱਚ, ਉਹ ਪਿਉਂਦੀ ਅਕਾਲੀ ਦੀ ਗੇ। ਕਿਸੇ ਦੀ 4 ਸਾਲ ਦੀ ਉਮਰ ਵਿੱਚ ਅਕਾਲੀ ਦਲ ਬਣਿਆ, ਕੋਈ 7 ਸਾਲ ਤੋਂ ਅਕਾਲੀ ਦਲ ਵਿੱਚ ਆਇਆ। ਇਹਨਾਂ ਦਾ ਜਨਮ ਜਿਹੜਾ ਵਾ ਉਹ ਕਾਂਗਰਸ 'ਚ ਹੋਇਆ, ਲੇਕਿਨ ਅੱਜ ਇਹ ਅਕਾਲੀ ਦਲ ਦੇ ਵੱਡੇ ਲੀਡਰ ਬਣੇ ਹੋਏ ਨੇ ਅਤੇ ਮੇਰੇ ਸਾਥੀਆਂ ਨੂੰ ਇਹ ਕਹਿੰਦੇ ਨੇ ਵੀ ਇਹਨਾਂ ਅਸੈਂਬਲੀ ਦੇ ਵਿੱਚ ਸਾਨੂੰ ਵੋਟਾਂ ਨਹੀਂ ਪਾਈਆਂ। ਮੈਂ ਸਮਝਦਾ ਵਾਂ ਕਿ 9 ਹਲਕਿਆਂ ਦੇ ਵਿੱਚ ਵੱਧ ਤੋਂ ਵੱਧ 500-500 ਦੀ ਮੀਟਿੰਗ ਕਰਵਾਉਣ ਦੇ ਕਾਮਯਾਬ ਹੋਏ ਨੇ। ਕਿਸੇ ਦੀ 300 ਬੰਦਾ ਹੋਇਆ, ਕਿਸੇ ਦੇ 200 ਹੋਇਆ, ਇੱਕ ਅੱਧੀ ਮੀਟਿੰਗ 'ਤੇ 1000 ਤੋਂ ਵੱਧ ਹੋਏ ਨੇ। ਔਰ ਇਹ ਖੌਂਤੀ ਅਕਾਲੀ ਨੇ, ਅਸੀਂ ਸਾਰੇ ਮਾਰ ਖਾਣ ਵਾਲੇ ਅਕਾਲੀ ਦਲ ਦੇ ਵਿੱਚ ਬੈਠੇ ਹੋਏ ਹਾਂ, ਸਾਰੇ ਅਹੁਦੇਦਾਰ ਨੇ। ਆ ਤਰਲੋਕ ਸਿੰਘ ਛੋਟਪੁਰ 3 ਵਾਰ ਚੇਅਰਮੈਨ ਬਣਿਆ, ਔਰ ਮੈਂ ਇਹ ਕਹਿਣਾ ਚਾਹੁੰਦਾ ਸਾਨੂੰ ਇਹਨਾਂ ਕੋਲ ਸਰਟੀਫਿਕੇਟ ਲੈਣ ਦੀ ਕੋਈ ਲੋੜ ਨਹੀਂ। ਜਿੰਨੇ ਮੇਰੇ ਸਾਥੀ ਅੱਜ ਬੈਠੇ ਨੇ, ਅਸੀਂ ਸਾਰਿਆਂ ਨੂੰ ਮੈਂ ਅਪੀਲ ਕਰਨਾ, ਆਪਣੀ ਆਪਣੀ ਵੋਟ ਅਕਾਲੀ ਦਲ ਨੂੰ ਪਾਇਓ, ਅਤੇ ਜੇ ਸਾਡੀ ਕਦਰ ਨਹੀਂ ਕਰਦੇ ਅਸੀਂ ਘੋੜੇ 'ਤੇ ਚੜ੍ਹ ਕੇ ਪ੍ਰਚਾਰ ਨਹੀਂ ਕਰਾਂਗੇ। ਜਦੋਂ ਪਾਰਟੀ ਕੋਈ ਇਹੋ ਜਿਹਾ ਗਲਤ ਫੈਸਲਾ ਲੈ ਲੈਂਦੀ ਹਨ ਤਾਂ ਉਹ ਮੁੜ ਕੇ ਕਿਸੇ ਨਾ ਕਿਸੇ ਸਿਰ ਮੜਦੇ ਆ। ਮੈਂ ਅੱਗੇ ਪਹਿਲਾਂ ਵੀ ਸਾਰੇ ਚੈਨਲ ਨਾਲ ਗੱਲਬਾਤ ਕਰਦੇ ਹਾਂ, ਇਹੋ ਹੀ ਕਿਹਾ। ਮੈਂ ਕਿਹਾ ਮੈਨੂੰ ਇਹ ਦੱਸਣਾ ਸਹੀ ਕਿ ਮੇਰੀ ਪਾਰਟੀ ਵਿਰੋਧੀ ਕਾਰਵਾਈ ਕੀ ਆ, ਕਿਸੇ ਨਾਲ ਮੇਰੀ ਕੋਈ ਪਿਕਚਰ ਵਿਖਾ ਦੇਣ, ਕਿਸੇ ਨਾਲ ਮੇਰੀ ਕੋਈ ਗੱਲਬਾਤ ਹੁੰਦੀ, ਕੋਈ ਜਗ੍ਹਾ ਦੱਸ ਦੇਣ, ਜਾਂ ਕੋਈ ਇਹ ਦੱਸ ਦੇਣ ਕਿ ਮੈਂ ਫਲਾਣੇ ਲੀਡਰ ਨੂੰ ਫਲਾਣੇ ਥਾਂ ਜਾ ਕੇ ਮਿਲ ਕੇ ਆਇਆ। ਮੈਂ ਤਾਂ ਸਿਰਫ ਗੱਲ ਕੀਤੀ ਸੀ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਜਿਹੜੀ ਚੱਲ ਰਹੀ ਸੀ, ਇੱਕ ਵਾਬ ਰੋਲਾ ਚੱਲ ਰਿਹਾ ਸੀ, ਉਹਦੀ ਗੱਲ ਕੀਤੀ ਸੀ। ਮੈਂ ਕਿਹਾ ਸੀ ਕਿ ਪਾਰਟੀ ਦੇ ਵਿੱਚ ਬਲਾਤਕਾਰੀ ਨੂੰ ਮੈਂ ਐਂਟਰ ਨਹੀਂ ਹੋਣ ਦੇਣਾ, ਕਿਉਂਕਿ ਪਾਰਟੀ ਨੇ ਮੈਨੂੰ ਲਗਭਗ ਫੈਸਲਾ ਕੀਤਾ ਪਿਆ ਸੀ ਕਿ ਉਸ ਮਾੜੇ ਬੰਦੇ ਨੂੰ, ਮਾੜੇ ਅਨਸਰ ਨੂੰ ਪਾਰਟੀ 'ਚ ਸ਼ਾਮਿਲ ਕਰਨਾ। ਅਤੇ ਮੈਂ ਕਿਹਾ ਸੀ ਕਿ ਹਲਕੇ ਦੇ ਲੋਕਾਂ ਦੀ ਆਵਾਜ਼ ਸੁਣ ਲਈਏ। ਮੈਂ 2 ਦਿਨ ਪਹਿਲਾਂ ਹਲਕੇ ਦੇ ਜਿਹੜੇ ਮੋਹਤਬਰ ਸੱਜਣ ਸੀ ਨਾ, ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਬੁਲਾਇਆ, ਤਾਂ ਉਹਨਾਂ ਦੇ ਅੱਗੇ ਪੱਖ ਰੱਖਿਆ ਕਿ ਮੈਂ ਚਾਹੁੰਦਾ ਵਾਂ ਕਿ ਇਹ ਪਾਰਟੀ ਸਪਸ਼ਟ ਕਰੇ ਆ ਕੇ ਤੁਹਾਡੇ ਵਿੱਚ, ਵਰਕਰਾਂ ਦੇ ਵਿੱਚ, ਸਾਡੇ ਆਗੂ ਸਾਹਿਬਾਨਾਂ ਦੇ ਵਿੱਚ, ਜਿਨ੍ਹਾਂ ਨੇ ਜਾ ਕੇ ਪਿੰਡੋਂ ਵੋਟਾਂ ਕੱਢਣੀਆਂ ਨੇ, ਪਾਰਟੀ ਨੂੰ ਵੋਟਾਂ ਪਾਉਣੀਆਂ ਨੇ, ਉਹਨਾਂ ਨੂੰ ਆ ਕੇ ਸਪਸ਼ਟ ਕਰੇ ਕਿ ਅਸੀਂ ਉਸ ਬਲਾਤਕਾਰੀ ਨੂੰ ਜਿਸਨੇ ਐਡਾ ਵੱਡਾ ਘਿਨਾਉਣਾ ਅਪਰਾਧ ਕੀਤਾ, ਉਸ ਦੇ ਨਾਲ ਪਾਰਟੀ ਦਾ ਕੋਈ ਸੰਬੰਧ ਨਹੀਂ। ਕਿਉਂਕਿ ਜਿਹੜੀ 2-3 ਦਿਨ ਪਹਿਲਾਂ ਉਹਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 2 ਮੈਂਬਰ ਬੈਠੇ ਸੀ, ਇੱਕ ਜ਼ਿਲ੍ਹਾ ਪ੍ਰਧਾਨ, ਇੱਕ ਸਾਬਕਾ ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਦਾ ਬੈਠਾ ਸੀ। ਤਾਂ ਮੈਂ ਪਾਰਟੀ ਨੂੰ ਇਹੋ ਪੁੱਛਿਆ ਸੀ ਕਿ ਇਹ ਕਿਸ ਬਿਨਾਹ 'ਤੇ ਉੱਥੇ ਗਏ ਨੇ, ਜੇ ਇਹ ਪਾਰਟੀ ਨੂੰ ਪਤਾ ਨਹੀਂ ਗਾ ਤਾਂ ਇਹ ਬੰਦੇ ਗਏ ਨੇ ਤਾਂ ਪਾਰਟੀ ਉਹਨਾਂ 'ਤੇ ਕਾਰਵਾਈ ਕਰੇ। ਪਾਰਟੀ ਨੇ ਉਹਨਾਂ 'ਤੇ ਕਾਰਵਾਈ ਕਰਨ ਦੇ ਬਜਾਏ
ਜਿਹਨੇ ਆਵਾਜ਼ ਚੁੱਕੀ ਕਿ ਧੀਆਂ ਭੈਣਾਂ ਦੀ ਇੱਜ਼ਤ ਲੁੱਟਣ ਵਾਲੇ ਨੂੰ ਪਾਰਟੀ 'ਚ ਸ਼ਾਮਿਲ ਮੈਂ ਨਹੀਂ ਹੋਣ ਦੇਣਾ, ਉਹਨੂੰ ਪਾਰਟੀ 'ਚ ਬਰਖਾਸਤ ਕਰਤਾ ਗਿਆ। ਇਸ ਕਰਕੇ ਪਾਰਟੀ ਦਾ ਜਿਹੜਾ ਹੁਕਮ ਆ, ਪ੍ਰਧਾਨ ਸਾਹਿਬ ਦਾ ਜਿਹੜਾ ਫੈਸਲਾ ਸੁਣਾਇਆ, ਮੈਂ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਜੇ ਮੈਂ ਲੋਕਾਂ ਦੀ ਗੱਲ ਕੀਤੀ ਆ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਬਚਾਉਣ ਦੀ ਗੱਲ ਕੀਤੀ ਆ, ਅਤੇ ਜੇ ਉਹਨਾਂ ਮੈਨੂੰ ਸਜ਼ਾ ਦਿੱਤੀ ਆ, ਤਾਂ ਮੈਂ ਸਜ਼ਾ ਜਿਹੜੀ ਆ ਖੇੜੇ ਮੱਥੇ ਪ੍ਰਵਾਨ ਕਰਦਾ। ਰਵੀ ਚਰਨ ਸਿੰਘ ਕੱਲ੍ਹ ਨੇ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਆਪਣੀ ਵਿੱਤੀ ਸਾਜਿਸ਼ਾਂ ਵਾਸਤੇ ਕੀਤੀ ਆ, ਪਰ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਸਾਰਾ ਜਿਹੜਾ ਬਾਬਾ ਨਾਨਕ ਜੀ ਜਿੰਨੇ ਸਾਡੇ ਅਕਾਲੀ ਆਗੂ ਸਾਹਿਬਾਨ ਅਤੇ ਬਾਬਾ ਸਾਹਿਬਾਨ ਆ ਸਾਰੇ ਡੱਟ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਆ। ਉਹਨੇ ਸਵਰਗਵਾਸੀ ਸਰਦਾਰ ਹਰਿਮੰਦਰ ਸਿੰਘ ਕਾਹਲੂ ਸਾਹਿਬ ਦੀ ਸਰਕਾਰ ਨੂੰ ਵੀ ਡਾਢ ਲਾਇਆ ਔਰ ਪਾਰਟੀ ਦੇ ਜਿਹੜਾ ਸਾਰੇ ਪੰਜਾਬ ਦੇ ਵਰਕਰਾਂ ਦਾ ਫੈਸਲਾ ਕਿ ਅਸੀਂ ਵੱਖਰੇ ਚੋਣ ਲੜਨੀ ਹੈ, ਫਿਰ ਜਾ ਕੇ ਭਾਜਪਾ ਉਸ ਗੱਲ ਦਾ ਵੀ ਜਿਹੜਾ ਲੋਕਾਂ ਦੀਆਂ ਭਾਵਨਾਵਾਂ ਸੀ ਸਾਨੂੰ ਪੰਜਾਬ ਉਹਦਾ ਵੀ ਬਹੁਤ ਵੱਡਾ ਅਪਮਾਨ ਕੀਤਾ। ਇਸ ਕਰਕੇ ਠੀਕ ਹੈ, ਇਕੱਲੇ ਬੰਦੇ ਨੇ ਜਾਣਨਾ ਕੋਈ ਫਰਕ ਨਹੀਂ ਪੈਂਦਾ, ਵਰਕਰ ਸਾਡਾ ਕਾਇਮ ਹੈ, ਆਗੂ ਸਾਡੇ ਕਾਇਮ ਹੈ ਔਰ ਡਟ ਕੇ ਇਸ ਡੇਰੇ ਬਾਬਾ ਨਾਨਕ ਧਰਮ ਪਾਰਟੀ ਦੇ ਵਿੱਚ ਅਸੀਂ ਇਲੈਕਸ਼ਨ ਲੜਾਂਗੇ ਵੀ ਔਰ ਜਿੱਤਾਂਗੇ। ਦੇਖੋ ਨਿੱਜੀ ਲਾਲਚ ਹਾਲਾਤ ਤਾਂ ਹੋਰ ਕਹਿੰਦੇ ਆ, ਜਦੋਂ ਬੰਦੇ ਦੀ ਜਿਹੜੀ ਹੈ ਰਾਜਨੀਤਿਕ ਭੁੱਖ ਜਿਹੜੀ ਆ ਬਹੁਤ ਵੱਧ ਗਈ। ਹੁਣ ਸ਼੍ਰੋਮਣੀ ਅਕਾਲੀ ਦਲ 'ਚ ਰਹਿ ਕੇ ਤਾਂ ਹਾਲੇ ਸੰਘਰਸ਼ ਕਰਨਾ ਪੈਣਾ ਲੋਕਾਂ ਦੇ ਵਾਸਤੇ, ਇਹ ਚਾਹੁੰਦੇ ਆ ਕਿਉਂਕਿ ਕੇਂਦਰ ਸਰਕਾਰਾਂ ਦੇ ਵਿੱਚ ਰਹਿਣਾ। ਇਸ ਕਰਕੇ ਸਿਕਿਉਰਟੀਆਂ ਹੋਰ ਚਾਹੀਦੀਆਂ ਅੱਗੇ ਬਹੁਤ ਨੇ, ਇਹਨਾਂ ਗੱਲਾਂ ਕਰਕੇ ਵਰਕਰ ਦੀ ਭਾਵਨਾ ਨੂੰ ਦਰਜ ਮਾਰ ਨੂੰ ਉਹਨਾਂ ਦੇ ਏਡਾ ਵੱਡੀ ਸੇਵਾ ਨੂੰ ਵਿਗਾਉਣਿਆ ਕਰਨਾ, ਇਹ ਬਾਅਦ ਦੇ ਵਿੱਚ ਹਮੇਸ਼ਾ ਜਿਹੜਾ ਆਏਗਾ ਕਿ ਮੈਂ ਬਹੁਤ ਗਲਤ ਕਰਦੇ। ਲਗਾਤਾਰ ਪ੍ਰਧਾਨ ਸਾਹਿਬ ਨੇ ਵੀ ਕਿੰਨੀ ਵਾਰੀ ਫੋਨ ਕਰਕੇ ਗੱਲਬਾਤ ਕੀਤੀ, ਕੱਲ੍ਹ ਮੈਂ 22 ਵਾਰੀ ਟੈਲੀਫੋਨ ਕੀਤਾ, ਇੱਕ ਦਿਨ 'ਚ 22 ਵਾਰੀ ਮੈਂ ਇੱਕ ਵਾਰੀ ਵੀ ਟੈਲੀਫੋਨ ਮੇਰਾ ਅਟੈਂਡ ਨਹੀਂ ਕੀਤਾ। ਜਿਸ ਦਿਨ ਨੋਮੀਨੇਸ਼ਨ ਫਾਈਲ ਕਰਨੀ ਸੀ ਉਸ ਦਿਨ ਵੀ ਅਸੀਂ ਪੂਰੀ ਕੋਸ਼ਿਸ਼ ਕੀਤੀ, ਉਸ ਦਿਨ ਬਿਮਾਰੀ ਦਾ ਬਹਾਨਾ ਲਾ ਲਿਆ, ਪਰ ਅੰਦਰੋਂ ਖਾਤੇ ਦੇਖੋ ਕਿ ਕੱਲ੍ਹ 9 ਵਜੇ ਅਸੀਂ ਫੈਸਲਾ ਕੀਤਾ ਅਤੇ ਸਵੇਰੇ ਲਾਖੜ ਸਾਹਿਬ ਵੀ ਪਹੁੰਚ ਗਏ, ਉੱਥੇ ਮਨਜਿੰਦਰ ਸਰਦਾ ਵੀ ਪਹੁੰਚ ਗਿਆ, ਸਾਰੀ ਗੁਜਰਾਤ ਦੇ ਲੀਡਰ ਵੀ ਪਹੁੰਚ ਗਏ। ਇਹ ਸਾਰੀ ਖਿਚੜੀ ਕਈ ਤਰ੍ਹਾਂ ਤੋਂ ਪੱਕੀ ਹੋਈ ਸੀ, ਪਹਿਲਾਂ ਆਮ ਆਦਮੀ ਪਾਰਟੀ ਨਾਲ ਵੀ ਪੱਕਦੀ ਰਹੀ ਆ, ਸਾਨੂੰ ਸਾਰਾ ਸਾਡੇ ਵਰਕਰ ਨਾਲ ਨਾਲ ਦੱਸਦੇ ਸੀ ਜਦੋਂ ਸਲਾਹਾਂ ਹੁੰਦੀਆਂ ਸੀ, ਪਰ ਵਰਕਰਾਂ ਦਾ ਮੈਂ ਧੰਨਵਾਦ ਕਰਦਾ ਕਿ ਇੱਕ ਵੀ ਕੋਈ ਜ਼ਿੰਮੇਵਾਰ ਬੰਦਾ ਜਿਹੜਾ ਉਹਦੇ ਨਾਲ ਪਾਰਟੀ ਚੱਲਦੀ ਰਹੀ। ਦੇਖੋ ਸ਼੍ਰੋਮਣੀ ਪਾਈ ਜਾ ਰਹੀ ਸੀ ਔਰ ਤੁਹਾਡੇ ਵਰਕਰ ਜਿਹੜੇ ਨੇ ਉਹ ਵੀ ਇਸ ਵਕਤ ਇੱਥੇ ਜਿੱਤੀ ਨੇ, ਜੋ ਤੁਹਾਨੂੰ ਉਹਨਾਂ ਨੇ ਕਿਹੜੀ ਦੇਵਤਾ ਗੁਪਤਾ ਸਿੰਘ ਨਗਾਹ ਦੀ ਰੈਲੀ ਹੈ ਉਹਦਾ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਸੰਬੰਧ ਨਹੀਂ, ਉਹ ਬਹੁਤ ਪਹਿਲਾਂ ਜਿਹੜੀ ਹੈ ਪਾਰਟੀ ਤੋਂ ਅਸਤੀਫਾ ਦੇ ਚੁੱਕੀ ਹੈ। ਇਸ ਕਰਕੇ ਅਸੀਂ ਤਾਂ ਜਿਹੜਾ ਕੋਈ ਬੰਦਾ ਪਾਰਟੀ ਦੇ ਵਿੱਚ ਹੀ ਨਹੀਂ ਹੈ ਉਹ ਆਪਣਾ ਜੋ ਮਰਜ਼ੀ ਕੰਮ ਕਰ, ਸਾਡਾ ਅੱਜ ਅਸੀਂ ਇਹਨੂੰ ਦੱਸ ਦਿੱਤਾ ਰਵੀ ਚੰਦਰ ਕਾਹਲੂ ਨੂੰ, ਇਸ ਤੋਂ ਬਾਅਦ ਸਾਡਾ ਤਾਂ ਕੋਈ ਸਿੱਪਣ ਲਾਗੂ ਨਹੀਂ ਹੁੰਦਾ, ਇਹ ਭਾਵੇਂ ਰੋਜ਼ ਹੀ ਆ ਕੇ ਇੱਥੇ ਰੈਲੀਆਂ ਕਰੇ, ਅਸੀਂ ਇਹਦੀ ਰੈਲੀ ਥੋੜ੍ਹੀ ਦਿੱਤਾਂਗੇ। ਜਿਹੜੇ ਬੰਦੇ ਦਾ ਪਾਰਟੀ ਦੇ ਨਾਲ ਕੋਈ ਸੰਬੰਧ ਨਹੀਂ ਹੈ ਉਹ ਆਪਣਾ ਇੰਡੀਪੈਂਡੈਂਟ ਦਾ ਜੋ ਮਰਜ਼ੀ ਕਰੇ। ਰਾਜਨੀਤੀ ਦੇ ਵਿੱਚ
ਅਫਵਾਹਾਂ ਨੂੰ ਕਦੇ ਵੀ ਰੋਕਿਆ ਨਹੀਂ ਜਾ ਸਕਦਾ। ਜਦੋਂ ਇਲੈਕਸ਼ਨ ਆਉਂਦੀਆਂ ਸਰਕਾਰਾਂ ਏਜੰਸੀਆਂ ਦੂਜੀਆਂ ਬਹੁਤ ਕੁਛ ਜਿਹੜੇ ਆ ਇੱਦਾਂ ਦੀ ਮਿਸ ਇਨਫੋਰਮੇਸ਼ਨ ਕੰਪੇਨ ਅਫਵਾਹਾਂ ਉਡਾਉਂਦੀਆਂ ਰਹਿੰਦੀਆਂ। ਸੰਜੀਵ ਮਹਿਤਾ ਦੇ ਪੰਜਾਬ ਟੀਵੀ ਡੇਰਾ ਬਾਬਾ ਨਾਨਕ।